बेटा हम अपन नौवीं क्लास का अध्याय पांच यूक्लिड की जमायती की जान पछाण च इंट्रोडक्शन टू यूक्लिड जमैट्री शुरू कर जा रहे हैं। ये अध्याय सारा थ्योरी टाइप का है। इस विच यूक्लिड की कुछ स्वै सिद्ध यूक्लिड ने कुछ धारनावान अपने आप ही मन ली कि वह सच ने जिसका कोई प्रूफ नहीं है। जिमें कि यूक्लिड की कुछ स्वै सिद्ध धारनावान जिसनों असी यूक्लिड एग्जियम्स कहें ये तुहानू मैं दसन लगा किहड़ियां ने। ये चीज़ां बेटा कदें भी प्रूफ नहीं कीतियां जांदियां, ये असीं मन चुके हैं कि ये सही हुंदियां ने। तुसीं भी जदों मैं दसूंगा तुहानू तुसीं भी समझोगे यार ये तो कदें भी असीं देखिया नहीं कि किदां प्रूफ होया, पर असीं मनदे हां कि ये हुंदा है। जिवें पहली है वह वस्तुआं जो एक ही वस्तु दे बराबर होण वह एक दूजे दे बराबर हुंदियां हन। जदों तुसीं कोई सवाल करदे हो जे एक्स जिहड़ा है वह 30 डिग्री आ जाता है तो वाई भी तुहाडा 30 डिग्री आ जाता है, तो तुसी कहंदे हो ना एक्स ते वाई की होणगे बराबर। कदे इहदा कोई प्रूफ देखिया? असी मानदे हाँ कि जे कोई चीज़ सेम किसी एक्स का मुल भी उही है वाई का मुल भी उही है तो फिर एक्स वाई भी बराबर होणगे। वह वस्तुआं जो एक ही वस्तु के बराबर होण वह वस्तुआं एक्स ते वाई जो एक ही चीज़ के बराबर होण वह भी आपस में बराबर होंदिया हन। थिंग्स विच आर इक्वल टू द सेम थिंग दीज आर द थिंग्स विच आर थिंग्स मतलब एस एस लगा मतलब दो थिंग्स विच आर इक्वल टू द सेम थिंग इतने ऐसा नहीं लगा क्योंकि एक ही है आर इक्वल टू वन अनदर। ये साडा पहला एग्जियम है जिहड़ा कि तुसी याद करना है। कई बार क्वेश्चन आता राइट टू एग्जियम्स ऑफ यूक्लिड तो फिर तुसी कोई भी दो लिखने होंगे मैं तुहानू 7-8 दिखा रहा हाँ। पहला याद हो गया कि जेकर वह वस्तुआं जो किसी एक वस्तु के बराबर होन आपस में भी बराबर होंदिया हन। थिंग्स विच आर इक्वल टू द सेम थिंग आर इक्वल टू वन अनदर। दूजा है जे बराबरा नू बराबर विच जोड़िया जाए। कहते तुम्हें देखा होगा कि जे असी कहने हैं चार जड़ा है चार दे बराबर हुंदा है, हुंदा ना। जे इना विच दो दो जोड़ दो दोने पासे इधर भी दो जोड़ दो खब्बे पासे सज्जे पासे भी दो जोड़ दो तो की हुंदा है? फिर भी तो बराबर ही आएगा। मतलब बराबरा दे विच बराबर रकम ही जोड़ी जाए तो आंसर भी बराबर ही आता है। ये सारा नू पता है, ये कदे प्रूफ करन दी लोड़ थोड़े ना। तो जे बराबरा नू बराबरा च जोड़िया जाए तो जोड़फल भी बराबर होंदे हन। इफ इक्वल्स आर एडिड टू इक्वल्स, देखो दो इक्वल रकमों के विच इक्वल ही एड किए जान तो होल द आंसर, होल का मतलब आंसर, दैन आंसर आर इक्वल। इस तरह जे बराबरा नू बराबरा नू बराबरा चो घटाया जाए, जे बराबरा नू बराबरा चो घटाया जाए तो बाकी भी बराबर होंदे हन। जिवें हुणे दस्सिया मैं चार बराबर चार हुंदा है ना, दोनों विचों बेटा तीन घटा दिओ खब्बे पासे भी सज्जे पासे भी तो आंसर बराबर ही आऊगा। इहदा मतलब इफ इक्वल्स आर सबट्रैक्टिड फ्रॉम इक्वल्स, इक्वल्स आर सबट्रैक्टिड फ्रॉम इक्वल्स द रिमेंडर्स आर आलसो इक्वल। बराबरा विचों बराबर घटाए जाण तो भी आंसर बराबर ही आता है। वह वस्तुआं जो संपाति होन, संपाति का मतलब हुंदा है एक लाइन के उपर एक होर लाइन, मतलब लाइन दो होंदिया ही नहीं तो वह अंडरस्टूड है दोनों आपस में की होनगियां बराबर होंदियां। थिंग्स विच कोइनसाइड विद वन अनदर आर इक्वल टू वन अनदर। तो ये साढ़े चार एग्जियम हो चुके हैं जिन्हां बारे तुसी हमेशा अपने आप ही यस हाँ ना कर लेने हो, कदे इन्हां दा प्रूफ करन दी लोड़ नहीं पैंदी। पंजवां है बेटा पूर्ण अपने भाग तो वड्डा हुंदा है। समझो ध्यान नाल, एक रेखा है इसनूं दो हिस्सों च वंडिया है। ਇਹ ਸੀਗੀ ਮੰਨ ਲਓ 8 ਸੈਂਟੀਮੀਟਰ, ਇਹ ਹੈਗੀ 2 ਸੈਂਟੀਮੀਟਰ। ਅਤੇ ਹੁਣ ਦੇਖੋ ਆਹ ਹੈਗੀ ਪੂਰਨ ਪੂਰੀ ਲਾਈਨ, ਇਹ ਹੈਗੀ ਉਹਦਾ ਛੋਟਾ ਸਾ ਭਾਗ। ਤਾਂ ਪੂਰਾ ਭਾਗ ਛੋਟੇ ਭਾਗ ਤੋਂ ਵੱਡਾ ਹੁੰਦਾ, ਇਹ ਤਾਂ ਸਾਰਿਆਂ ਨੂੰ ਪਤਾ ਹੈ, ਇਹਦੇ ਵਿੱਚ ਕੋਈ ਪ੍ਰੂਫ ਕਰਨ ਦੀ ਲੋੜ ਹੈ? ਇਸੇ ਕਰਕੇ ਕਿਹਾ ਪੂਰਨ ਆਪਣੇ ਭਾਗ ਤੋਂ ਵੱਡਾ ਹੁੰਦਾ ਹੈ। ਦ ਹੋਲ ਇਜ਼ ਗ੍ਰੇਟਰ ਦੈਨ ਦਾ ਪਾਰਟ, ਠੀਕ ਹੈ। ਅਗਲਾ ਹੈ ਇੱਕ ਹੀ ਵਸਤੂਆਂ ਦੇ ਦੁੱਗਣੇ एक दूजे के बराबर होंगे। जिमें असं कह दीए कि एक्स जड़ा है वह वाई के बराबर है तो इन्हों का दुगना 2x तो 2y भी की होंगे बराबर ही होंगे। यदा मतलब जे कोई दो वस्तुआ बराबर हैं तो उन्हों का दुगना भी आपस में बराबर होंगे है। थिंग्स विच आर डबल ऑफ द सेम थिंग आर इक्वल टू वन अनदर। इस तरह एक ही वस्तुओं का अद्धा भी बराबर होंदा है, जे एक्स ते वाई बराबर हैं तो उन्हां दा अद्धा भी बराबर होएगा। एक्स ते वाई जे बराबर होन
ਤਾਂ ਇਹਨਾਂ ਦਾ ਜੇ ਅੱਧਾ ਕੀਤਾ ਜਾਵੇ ਤਾਂ ਉਹ ਵੀ ਆਪਸ ਵਿੱਚ ਕੀ ਹੁੰਦਾ ਹੈ, ਬਰਾਬਰ ਹੁੰਦਾ ਹੈ। ਅਤੇ ਇਸ ਤਰ੍ਹਾਂ ਅਸੀਂ 7 ਐਗਜ਼ੀਅਮ ਯਾਦ ਕੀਤੇ ਨੇ। 7 ਦੇ ਵਿੱਚੋਂ ਘੱਟੋ ਘੱਟ ਤੁਹਾਨੂੰ 4 ਤਾਂ ਯਾਦ ਹੋਣੇ ਚਾਹੀਦੇ ਹੈ, ਜਿਵੇਂ ਕਿ ਪਹਿਲਾਂ ਅਸੀਂ ਕੀ ਕੀਤਾ ਸੀਗਾ। ਸਭ ਤੋਂ ਸੌਖਾ ਹੈ ਕਿ ਬਰਾਬਰ ਵਿੱਚ ਬਰਾਬਰ ਘਟਾਈਏ ਤਾਂ ਆਂਸਰ ਬਰਾਬਰ ਆਉਂਦਾ ਹੈ, ਬਰਾਬਰ ਵਿੱਚ ਬਰਾਬਰ ਜੋੜੀਏ ਤਾਂ ਵੀ ਸਾਡਾ ਆਂਸਰ ਬਰਾਬਰ ਆਉਂਦਾ ਹੈ। 2 ਤਾਂ ਸਭ ਤੋਂ ਸੌਖੇ ਹੈ, ਪੂਰਨ ਆਪਣੇ ਭਾਗ ਤੋਂ ਵੱਡਾ ਹੁੰਦਾ ਹੈ, ਸਭ ਤੋਂ ਸੌਖਾ। 3 ਜਿਹੜਾ ਆਪਾਂ ਯਾਦ ਕੀਤਾ ਹੈ। 4 ਜਿਹੜਾ ਤੁਹਾਨੂੰ ਯਾਦ ਆ ਜਾਣਾ ਚਾਹੀਦਾ ਹੈ ਉਹ ਕੀ ਹੈਗਾ, ਉਹ ਵਸਤੂਆਂ ਜੋ ਇੱਕ ਵਸਤੂ ਦੇ ਬਰਾਬਰ ਹੋਣ ਆਪਸ ਵਿੱਚ ਵੀ ਬਰਾਬਰ ਹੁੰਦੇ ਹਨ। ਅਤੇ ਇਸ ਤਰ੍ਹਾਂ ਤੁਸੀਂ ਘੱਟੋ ਘੱਟ 3 ਜਾਂ 4 ਜਿਹੜੇ ਐਗਜ਼ੀਅਮ ਨੇ ਯਾਦ ਕਰ ਸਕਦੇ ਹੋ। ਅਤੇ ਸਵਾਲ ਆ ਸਕਦਾ ਤੁਹਾਨੂੰ ਪੇਪਰ ਦੇ ਵਿੱਚ ਕਿ ਕੋਈ 2 ਐਗਜ਼ੀਅਮ ਲਿਖੋ, ਆਉਂਦੇ ਇੰਨੇ ਕੀ ਹੈ ਬੇਟਾ, 2 ਜਾਂ 3 ਬਸ, ਵੈਸੇ 4 ਵੀ ਨਹੀਂ ਆਉਂਦੇ, ਪਰ 4 ਯਾਦ ਹੋਣਗੇ ਤਾਂ ਤੁਸੀਂ ਘੱਟੋ ਘੱਟ 2-3 ਲਿਖ ਸਕੋਗੇ। ਕਲੀਅਰ ਬੇਟਾ? ਹੁਣ ਪਹਿਲਾਂ ਆਪਾਂ ਬੇਟਾ ਯੂਕਲਿਡ ਵਾਲਾ ਦਿੱਤੀ ਗਈਆਂ ਸਵੈ ਸਿੱਧ ਐਗਜ਼ੀਅਮਸ ਯਾਦ ਕੀਤੇ ਸੀ। ਹੁਣ ਯੂਕਲਿਡ ਨੇ ਆਪਣੀਆਂ ਕੁਛ ਮੂਲ ਧਾਰਨਾਵਾਂ ਵੀ ਦਿੱਤੀਆਂ ਨੇ, ਜਿਸ ਨੂੰ ਅਸੀਂ ਇੰਗਲਿਸ਼ ਵਿੱਚ ਪੋਸਚੂਲੇਟਸ ਕਹਿੰਦੇ ਹਾਂ। ਇਹ ਵੀ ਬਹੁਤ ਇੰਪੋਰਟੈਂਟ ਟੋਪਿਕ ਹੈ ਬੇਟਾ। ਕਈ ਵਾਰੀ ਸਾਨੂੰ ਇਹ ਵੀ ਆ ਜਾਂਦਾ ਕਿ ਕੋਈ 2 ਪੋਸਚੂਲੇਟਸ ਲਿਖੋ। ਆਪਣੇ ਕੋਲ ਟੋਟਲ 5 ਮੂਲ ਧਾਰਨਾਵਾਂ ਹਨ ਜਾਂ 5 ਪੋਸਚੂਲੇਟਸ ਹਨ। ਹੁਣ ਧਿਆਨ ਨਾਲ ਦੇਖਣਾ ਹੈ ਬੇਟਾ, ਸਾਡੀ ਜਿਹੜੀ ਪਹਿਲੀ ਮੂਲ ਧਾਰਨਾ ਹੈ ਉਹ ਕੀ ਕਹਿੰਦੀ ਹੈ, ਇੱਕ ਬਿੰਦੂ ਤੋਂ ਇੱਕ ਹੋਰ ਬਿੰਦੂ ਤੱਕ ਇੱਕ ਸਿੱਧੀ ਰੇਖਾ ਖਿੱਚੀ ਜਾ ਸਕਦੀ ਹੈ। ਸਾਰਿਆਂ ਨੂੰ ਪਤਾ ਹੈ ਕਿ ਜੇਕਰ ਮੈਂ ਕਾਪੀ 'ਤੇ 2 ਬਿੰਦੂ ਬਣਾ ਦੇਵਾਂ ਤਾਂ ਤੁਸੀਂ ਇਸ ਬਿੰਦੂ ਤੋਂ ਇਸ ਬਿੰਦੂ ਤੱਕ ਇੱਕ ਰੇਖਾ ਖਿੱਚ ਸਕਦੇ ਹੋ। ਅਤੇ ਇਸ ਨੂੰ ਕੀ ਕਹਾਂਗੇ ਅਸੀਂ, ਕਦੇ ਪ੍ਰੂਫ ਕਰਨ ਦੀ ਲੋੜ ਹੈ ਇਸ ਨੂੰ? ਨਹੀਂ ਨਾ। ਅ ਸਟਰੇਟ ਲਾਈਨ ਮੇ ਬੀ ਡਰੋਨ ਫਰੋਮ ਐਨੀ 1 ਪੁਆਇੰਟ ਟੂ ਐਨੀ ਅਦਰ ਪੁਆਇੰਟ, ਕਿਸੇ ਵੀ ਪੁਆਇੰਟ ਤੋਂ ਕਿਸੇ ਦੂਜੇ ਪੁਆਇੰਟ ਤੱਕ ਇੱਕ ਰੇਖਾ ਖਿੱਚੀ ਜਾ ਸਕਦੀ ਹੈ। ਯਾਦ ਹੋ ਗਈ ਪਹਿਲੀ ਮੂਲ ਧਾਰਨਾ, ਕਿਸੇ ਵੀ ਬਿੰਦੂ ਤੋਂ ਕਿਸੇ ਹੋਰ ਬਿੰਦੂ ਤੱਕ ਇੱਕ ਸਿੱਧੀ ਰੇਖਾ ਖਿੱਚੀ ਜਾ ਸਕਦੀ ਹੈ। ਅ ਸਟਰੇਟ ਲਾਈਨ ਮੇ ਬੀ ਡਰੋਨ ਫਰੋਮ 1 ਪੁਆਇੰਟ ਟੂ ਅਨਦਰ ਪੁਆਇੰਟ। ਮੂਲ ਧਾਰਨਾ 2 ਦੇਖੋ ਧਿਆਨ ਨਾਲ, ਇੱਕ ਸ਼ਾਂਤ ਰੇਖਾ ਨੂੰ ਅਨਿਸ਼ਚਿਤ ਰੂਪ ਨਾਲ ਵਧਾਇਆ ਜਾ ਸਕਦਾ ਹੈ। ਦੇਖੋ ਇੱਕ ਰੇਖਾ ਹੁੰਦੀ ਹੈ, ਇੱਕ ਰੇਖਾ ਖੰਡ, ਰੇਖਾ ਜੋ ਹੁੰਦੀ ਹੈ ਨਾ ਰੇਖਾ ਦੇ ਨਾਲ ਇੱਦਾਂ ਐਰੋ ਲੱਗਾ ਹੁੰਦਾ ਹੈ ਬੇਟਾ, ਇਸ ਨੂੰ ਇੱਧਰੋਂ ਵੀ ਵਧਾਇਆ ਜਾ ਸਕਦਾ ਹੈ, ਇਸ ਨੂੰ ਇੱਧਰੋਂ ਵੀ ਵਧਾਇਆ ਜਾ ਸਕਦਾ ਹੈ। ਇਹ ਰੇਖਾ ਖੰਡ ਹੁੰਦਾ ਹੈ ਜਿਹੜਾ ਅੱਗੇ ਵਧਾਇਆ ਨਹੀਂ ਜਾ ਸਕਦਾ। ਇਸ ਕਰਕੇ ਉਸਨੇ ਕੀ ਕਿਹਾ, ਇੱਕ ਸ਼ਾਂਤ ਰੇਖਾ ਨੂੰ ਅਨਿਸ਼ਚਿਤ ਰੂਪ ਵਿੱਚ ਵਧਾਇਆ ਜਾ ਸਕਦਾ ਹੈ। ਅ ਟਰਮੀਨੇਟਿਡ ਲਾਈਨ, ਟਰਮੀਨੇਟਿਡ ਮਤਲਬ ਡੋਟਿਡ ਵਾਲੀ ਲਾਈਨ ਹੈ ਜਿਹੜੀ ਅੱਗੇ ਵਧਾਈ ਜਾ ਸਕਦੀ ਹੈ। ਅ ਟਰਮੀਨੇਟਿਡ ਲਾਈਨ ਕੈਨ ਬੀ ਪ੍ਰੋਡਿਊਸਡ ਇਨਡੈਫੀਨੇਟਲੀ, ਜਿੱਥੇ ਮਰਜ਼ੀ ਤੱਕ ਉਹਨੂੰ ਵਧਾਇਆ ਜਾ ਸਕਦਾ ਹੈ। ਪਹਿਲਾਂ ਯਾਦ ਕੀਤਾ ਸੀਗਾ, ਇੱਕ ਬਿੰਦੂ ਤੋਂ ਕਿਸੇ ਹੋਰ ਬਿੰਦੂ ਤੱਕ ਇੱਕ ਰੇਖਾ ਖਿੱਚੀ ਜਾ ਸਕਦੀ ਹੈ, ਇੱਕ ਸ਼ਾਂਤ ਰੇਖਾ ਨੂੰ ਅਨਿਸ਼ਚਿਤ ਰੂਪ ਵਿੱਚ ਵਧਾਇਆ ਜਾ ਸਕਦਾ ਹੈ। 3 ਧਾਰਨਾ ਦੇਖੋ, ਕਿਸੇ ਨੂੰ ਕੇਂਦਰ ਮੰਨ ਕੇ ਅਤੇ ਕਿਸੇ ਅਰਧ ਵਿਆਸ ਤੋਂ ਇੱਕ ਚੱਕਰ ਖਿੱਚਿਆ ਜਾ ਸਕਦਾ। ਸਾਰਿਆਂ ਨੂੰ ਪਤਾ ਹੈ ਜੇ ਤੁਸੀਂ ਆਪਣੀ ਪ੍ਰਕਾਰ ਥੋੜ੍ਹੀ ਜਿਹੀ ਖੋਲ੍ਹ ਲਓ, ਖੋਲ੍ਹ ਕੇ ਜਿੱਥੇ ਮਰਜ਼ੀ ਰੱਖ ਲਓ, ਕੋਈ ਕੋਈ ਬਿੰਦੂ ਥੋੜ੍ਹਾ ਕਿ ਕਿੱਥੇ ਰੱਖਣੀ ਹੈ, ਜਿੱਥੇ ਮਰਜ਼ੀ ਕਾਪੀ 'ਚ ਰੱਖ ਕੇ ਘੁਮਾ ਦਿਓ ਤੁਹਾਨੂੰ ਚੱਕਰ ਮਿਲ ਜਾਏਗਾ। ਇਹਦਾ ਮਤਲਬ ਕੀ ਕਹਿ ਰਿਹਾ ਕਿ ਕਿਸੇ ਵੀ ਕਾਪੀ ਪੂਰੇ ਸਮਤਲ ਦੇ ਵਿੱਚ ਕਿੱਥੇ ਵੀ ਤੁਸੀਂ ਕੇਂਦਰ ਮੰਨ ਸਕਦੇ ਹੋ, ਜਿੰਨੀ ਮਰਜ਼ੀ ਅਰਧ ਵਿਆਸ ਲੈ ਕੇ ਇੱਕ ਚੱਕਰ ਖਿੱਚਿਆ ਜਾ ਸਕਦਾ ਹੈ। ਅ ਸਰਕਲ ਕੈਨ ਬੀ ਡਰੋਨ ਵਿਦ ਐਨੀ ਸੈਂਟਰ ਐਨੀ ਰੇਡੀਅਸ, ਇਟਸ ਵੈਰੀ ਈਜ਼ੀ ਕਿ ਕਿਸੇ ਵੀ ਬਿੰਦੂ ਨੂੰ ਕੇਂਦਰ ਮੰਨਿਆ ਜਾ ਸਕਦਾ ਹੈ, ਕਿੰਨੀ ਮਰਜ਼ੀ ਅਰਧ ਵਿਆਸ ਲਿੱਤੀ ਜਾ ਸਕਦੀ ਹੈ। 4 ਮੂਲ ਧਾਰਨਾ ਕੀ ਹੈ, ਸਾਰੇ ਸਮਕੋਣ ਇੱਕ ਦੂਜੇ ਦੇ ਬਰਾਬਰ ਹੁੰਦੇ ਹਨ। ਸਾਨੂੰ ਪਤਾ ਸਮਕੋਣ ਦਾ ਜੋ ਹੁੰਦਾ ਹੈ ਉਹ 90 ਡਿਗਰੀ ਦੇ ਬਰਾਬਰ ਹੁੰਦਾ ਹੈ, ਅਤੇ ਸਾਰੇ ਸਮਕੋਣ 90 ਡਿਗਰੀ ਦੇ ਬਰਾਬਰ ਹੋਣਗੇ, ਇਟ ਮੀਨਸ ਆਲ ਰਾਈਟ ਐਂਗਲਸ ਆਰ ਇਕੁਅਲ ਟੂ 1 ਅਨਦਰ, ਸਾਰੇ ਸਮਕੋਣ ਇੱਕ ਦੂਜੇ ਦੇ ਬਰਾਬਰ ਹੁੰਦੇ ਹਨ। ਸਮਝ ਲੱਗੀ? ਪਹਿਲੀ ਅਸੀਂ ਕੀ ਕੀਤੀ ਸੀਗੀ, ਇੱਕ ਬਿੰਦੂ ਤੋਂ ਕਿਸੇ ਹੋਰ ਬਿੰਦੂ ਤੱਕ ਇੱਕ ਰੇਖਾ ਖਿੱਚੀ ਜਾ ਸਕਦੀ ਹੈ, ਦੂਜੀ ਇੱਕ ਸ਼ਾਂਤ ਰੇਖਾ ਨੂੰ ਅਨਿਸ਼ਚਿਤ ਰੂਪ ਵਿੱਚ ਵਧਾਇਆ ਜਾ ਸਕਦਾ ਹੈ, ਤੀਜੀ ਕਿਸੇ ਨੂੰ ਵੀ ਕੇਂਦਰ ਮੰਨ ਕੇ ਕਿੰਨੀ ਵੀ ਅਰਧ ਵਿਆਸ ਲੈ ਕੇ ਆਪਾਂ ਚੱਕਰ ਖਿੱਚ ਸਕਦੇ ਹਾਂ, ਚੌਥੀ ਸਾਰੇ ਸਮਕੋਣ ਇੱਕ ਦੂਜੇ ਦੇ ਬਰਾਬਰ ਹੁੰਦੇ ਹਨ, ਅਤੇ 5 ਥੋੜ੍ਹੀ ਜਿਹੀ ਵੱਡੀ ਹੈ, ਧਿਆਨ ਨਾਲ ਦੇਖਣਾ ਬੇਟਾ, ਹੈ ਬਹੁਤ ਸੌਖੀ। ਕਹਿੰਦਾ ਜੇਕਰ ਇੱਕ ਸਿੱਧੀ ਰੇਖਾ 2 ਸਿੱਧੀ ਰੇਖਾਵਾਂ ਨੂੰ ਤੇ ਡਿੱਗੇ, ਦੇਖੋ ਧਿਆਨ ਨਾਲ, ਆਹ 2 ਸਿੱਧੀਆਂ ਰੇਖਾਵਾਂ ਹੈ, ਇੱਕ ਰੇਖਾ 2 ਸਿੱਧੀਆਂ ਰੇਖਾਵਾਂ 'ਤੇ ਡਿੱਗੇ ਅਤੇ ਉਸਦੇ ਇੱਕ ਪਾਸੇ ਦੇ ਅੰਦਰੂਨੀ ਕੋਣਾਂ ਦਾ ਜੋੜ 180 ਤੋਂ ਘੱਟ ਹੋਵੇ। ਦੇਖੋ ਆਹ ਵਾਲੀ ਅੰਦਰੂਨੀ ਕੋਣਾਂ ਦਾ ਜੋੜ ਜਿਹੜਾ ਹੈ 180 ਤੋਂ ਘੱਟ ਹੋਵੇਗਾ ਅਤੇ ਇੱਧਰ ਵਾਲਾ ਵੱਧ ਹੋਵੇਗਾ। ਇੱਕ ਪਾਸੇ ਦਾ ਘੱਟ ਹੁੰਦਾ, ਇੱਕ ਪਾਸੇ ਦਾ ਵੱਧ ਹੁੰਦਾ ਹੈ, ਅਤੇ ਉਹ ਯੂਕਲਿਡ ਕਹਿੰਦਾ ਹੈ ਕਿ ਇਹ ਜਿਹੜੀਆਂ 2 ਰੇਖਾਵਾਂ ਨੇ ਅੱਗੇ ਜਾ ਕੇ ਆਪਸ 'ਚ ਮਿਲਣਗੀਆਂ, ਪਰ ਕਿਸ ਪਾਸੇ ਮਿਲਣਗੀਆਂ, ਇਸ ਪਾਸੇ ਜਾਂ ਇਸ ਪਾਸੇ? ਕਹਿੰਦਾ ਉਸ ਪਾਸੇ ਮਿਲਣਗੀਆਂ ਜਿਸ ਪਾਸੇ ਜਿਹੜਾ ਜੋੜ ਹੈ 180 ਤੋਂ ਘੱਟ ਹੈ। ਦੇਖੋ ਧਿਆਨ ਨਾਲ, ਜੇ ਇੱਕ ਸਿੱਧੀ ਰੇਖਾ 2 ਸਿੱਧੀਆਂ ਰੇਖਾਵਾਂ 'ਤੇ ਡਿੱਗੇ ਅਤੇ ਇੱਕ ਹੀ ਪਾਸੇ ਦੇ ਅੰਦਰੂਨੀ ਕੋਣਾਂ ਦਾ ਜੋੜ 180 ਤੋਂ ਘੱਟ ਹੋਵੇ ਤਾਂ 2 ਸਿੱਧੀਆਂ ਰੇਖਾਵਾਂ ਜਿਹੜੀਆਂ ਖਿੱਚੀਆਂ ਸੀਗੀਆਂ ਆਪਸ ਵਿੱਚ ਉਸ ਪਾਸੇ ਮਿਲਦੀਆਂ ਹਨ ਜਿਸ ਪਾਸੇ ਅੰਦਰੂਨੀ ਕੋਣਾਂ ਦਾ ਜੋੜ 180 ਤੋਂ ਘੱਟ ਹੁੰਦਾ ਹੈ। ਲੱਗੀ ਗੱਲ ਸਮਝ? ਕੀ ਕਹਿ ਰਹੇ ਹੋ ਕਿ ਜੇਕਰ 2 ਰੇਖਾਵਾਂ ਦੇ ਉੱਤੇ ਇੱਕ ਰੇਖਾ ਘੱਟ ਜਾਵੇ ਅਤੇ ਜਿਸ ਪਾਸੇ ਅੰਦਰੂਨੀ ਕੋਣਾਂ ਦਾ ਜੋੜ 180 ਤੋਂ ਘੱਟ ਹੁੰਦਾ ਹੈ ਉਸੇ ਪਾਸੇ ਉਹ ਰੇਖਾਵਾਂ ਮਿਲਦੀਆਂ ਹਨ। ਇਫ ਅ ਸਟਰੇਟ ਲਾਈਨ ਫਾਲਿੰਗ ਔਨ ਦਾ 2 ਸਟਰੇਟ ਲਾਈਨਸ
इफ अ स्ट्रेट लाइन फॉलिंग ऑन द टू स्ट्रेट लाइन्स द सम ऑफ एंगल्स ऑन द सेम साइड द सम ऑफ एंगल्स ऑन द सेम साइड इज लेस देन 180 देन टू स्ट्रेट लाइन्स मीट ऑन दैट साइड वेयर सम ऑफ इंटीरियर एंगल इज लैस दैन 180 तो ये थोड़े को पांच मूल धारनावां सीगियां बेटा जिहड़ियां कि यूक्लिड ने दित्तियां सन मैं तुहानूं सत एग्जियम्स स्वैसिद ते पांच मूल धारनावां पोस्टुलेट्स याद कराने की कोशिश की है उम्मीद करदा कि तुहानूं दो घट्टो घट दो एग्जियम्स ते दो मूल धारनावां तो याद रह ही गई होणगियां हुण आपां अपनी अभ्यास वल तुरदे हाँ अपनी पांच पॉइंट एक अभ्यास वल जा रहे हैं ध्यान नाल देखियो।